ਹੁਣ ਆਪਾਂ ਗੱਲ ਕਰਾਂਗੇ ਐਜ਼ੀਥਰੋਮਾਈਸਿਨ ਐजीसिप 250 ਦੇ ਬਾਰੇ में। ਐਜ਼ੀसिप 250 ਇਹ ਇੱਕ ਐਂਟੀਬਾਇਓਟਿਕ ਟੈਬਲੇਟ ਹੈ। ਜੇਕਰ ਤੁਹਾਨੂੰ ਗਲੇ ਵਿੱਚ ਪੇਨ ਹੋ ਰਿਹਾ, ਥਰੋਟ ਹੋ ਰਿਹਾ ਹੈ ਅਤੇ ਜਾਂ ਫਿਰ ਫੀਵਰ ਵੀ ਹੈ, ਟੌਂਸਲ ਵਗੈਰਾ ਬਣਿਆ ਹੋਇਆ, ਤਾਂ ਤੁਸੀਂ ਐਜ਼ੀसिप 250 ਐਜ਼ੀਥਰੋਮਾਈਸਿਨ ਟੈਬਲੇਟ ਦਿਨ ਵਿੱਚ 2 ਵਾਰ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਹੀ ਕੋਈ ਮੈਡਲਾਰ ਟੈਬਲੇਟ ਲਈ ਜਾਵੇ ਜਾਂ ਫਿਰ ਕੋਈ ਵੀ ਚੈਸਟ ਐਂਡ ਕੋਲਡ ਟੈਬਲੇਟਸ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਕੋਲਡ ਲਈ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਇੱਕ ਐਂਟੀਬਾਇਓਟਿਕ ਹੈ। ਇਹਦੀ ਪ੍ਰਾਈਸ ਦੀ ਗੱਲ ਕਰੀਏ ਤਾਂ 78 ਦਾ MRP ਹੈ, ਤਾਂ ਪਰ ਇਸ ਨੂੰ 60 ਤੋਂ 70 ਰੁਪਏ ਦੇ ਵਿੱਚ ਇਹ ਤੁਹਾਨੂੰ ਮਿਲ ਜਾਵੇਗੀ।